नमस्कार दोस्तों, मैं हाँ थोड़ा दोस्त मनु मोड़। पंजाब पुलिस कॉन्सटेबल विच पंज नंबरां दे डिजिटल लिटरेसी रिलेटड क्वेश्चन आपां नूं एग्जाम विच देखण नूं मिलदे ने। तो मेरे को PDF फाइल है जिस विच कम तो कम 350+ क्वेश्चन इंक्लूड ने। जे तुसीं इह बाय करना चाहुंदे हो सिर्फ 44 रुपीज़ विच, यानी 43 रुपये विच, तां इह मेरा इंस्टाग्राम आई डी नंबर है। इस ते मैनूं फॉलो करके मेरे नाल गल करके पूरी जानकारी लैके फिर तुसीं इन्हां इंपोर्टेंट क्वेश्चन की PDF फाइल नूं बाय कर सकते हो। एंड दोस्तों, पंज नंबर का पेपर आएगा, पंज नंबर तुहाडे इस PDF फाइल विचों ही कवर हो जाएंगे। एक्सट्रा तुहानूं कुछ परचेज करन दी या पढ़न की जरूरत नहीं है। तो हुण ज़्यादा टाइम वेस्ट नहीं करते, क्वेश्चन नंबर 1 की गल करिए। ईमेल का पूरा नाम की है? तो ईमेल का जिहड़ा पूरा नाम है, इलैक्ट्रॉनिक मेल इसका पूरा नाम है। क्वेश्चन नंबर 2 की गल करिए, कौन ईमेल का खोजकर्ता वजो सहारा जाता है? तो रे टोमिनसन नामक एक व्यक्ति से जिसने ईमेल की खोज की थी। क्वेश्चन नंबर 3 की गल करिए, ईमेल किस साल में खोजा गया सी? तो 1971 सब तो पहला ईमेल की काढ़ कढ़ी गई सी। क्वेश्चन नंबर 4 की गल करिए, ईमेल भेजने लई उपभोक्तावां दे नाम नूं मंजिल सर्वर नाल जोड़न लई किहड़ा चिन्ह वरत्या जांदा है? तो आपां नूं पता अपने ईमेल एड्रेस विच एट द रेट का साइन हुंदा है, तो यह मंजिल सर्वर नाल जोड़न लई यूज हुंदा है। क्वेश्चन नंबर 5 की गल करिए, हेठ लिखियां विचों किहड़ा ईमेल सही फॉरमैट है? तो आप 4 ऑप्शन दिते ने, आपां नूं पता है पहला नेम हुंदा, फिर @ हुंदा, फिर .com हुंदा, फिर यह राइट हो जाएगा। तो इसका ऑप्शन नंबर 2 नेम @website.info यह राइट हो जाएगा। इस तो बाद क्वेश्चन नंबर 6 की गल करिए, किहड़ा खेत्र वरत्या जाता है जिथे ईमेल प्राप्त करने वाले व्यक्ति का ईमेल पता रखा जाता है? मतलब जे आप किसी को सेंड करने तो आप उत्थे किथे ईमेल उसका टाइप करते हैं, तो जिथे 2 का ऑप्शन आपां जीमेल में दिता हुंदा उत्थे आप 2 मतलब कि भेजने वाले का एड्रेस रखते हैं। क्वेश्चन नंबर 7 की गल करिए, किहड़े खेत्र विच ईमेल भेजने वाले का पता शामिल हुंदा है? तां फ्रॉम हुंदा, वो जिथे आप जिन्हों भेजते हैं उसका एड्रेस लिखते हैं। फ्रॉम का मतलब ऑप्शन मिलता आपां ईमेल विच, उत्थे आप भर के सेंड कर दें। क्वेश्चन नंबर 8 की गल करिए, जे ईमेल नूं वधेरे भेजा जाता है तो एक व्यक्ति द्वारा ईमेल पता एक डैश द्वारा वक्ख कर दिया जाता है? तो कोमा लगा के आप जो आप ज़्यादा जड़ियां सेंड करना, ज़्यादा ईमेल्स कोई मैसेज सेंड करना तो आप कोमा लगाने, उस तो बाद नैक्सट ईमेल एड्रेस भरते हैं एंड जो भी आप भेजना भेज दें। इस तो बाद क्वेश्चन नंबर 9 की गल करिए, भारत तो खोजी का नाम जिसने ईमेल में योगदान पाया? तो शिवा अयुद्रिया नामक एक व्यक्ति से जिसने ईमेल में अपना हिस्सा पाया से रे टोमिनसन नाल मिलके, मतलब कि दोनों ने ही ईमेल की खोज की थी। इस तो बाद क्वेश्चन नंबर 10 की गल करिए, @ किस साल में खोजा गया से? तो 1972 ईस्वी विच बाय रे टोमिनसन द्वारा ही @ की खोज हुई सी। क्वेश्चन नंबर 11 की गल करिए, ईमेल विच CC का पूरा नाम की है? काफ़ी बार एग्जाम में यह रिपीट हो चुका है, याद रखो कार्बन कॉपी CC का पूरा नाम होंदा। इस तो अलावा BCCB का होंदा, BCC का भी पूरा नाम कई बार एग्जाम में पूछ लिया जाता है, तो ब्लाइंड कार्बन कॉपी इसका पूरा नाम है। इस तो बाद क्वेश्चन नंबर 13 की गल करिए, ईमेल विच एक विशेषता है जिस नाल सानूं लोड़ नहीं टाइप करन दी ऑटोमैटिकली सेव्ड हो जाता है, की हुंदी है? मतलब ऑटोमैटिकली सेव्ड की हुंदी है ईमेल विच, जो भी कोई आप मैसेज भेजते हैं जां रिसीव करते हैं फ्रॉम भी जिहड़ी एड्रेस ने भेजा डेट ते टाइम यह ऑटोमैटिकली सेव्ड हुंदे ने। क्वेश्चन नंबर 14 की गल करिए, फस्ट ईमेल सर्विस नेम की सी? मतलब कि पहला जिहड़ी ऐप सॉफ्टवेयर होया सी जिहड़ा भी ईमेल भेजने वास्ते, उसका नाम की सी हॉटमेल। सब तो पहली जिहड़ी ईमेल सर्विस सी, याद रखो एग्जाम विच बहुत बार यह रिपीट हो चुका है। होटमेल की खोज किसने की थी? तो सुवीर भाटिया अपना इंडियन से, वो जिन्हें होटमेल की खोज की सी। क्वेश्चन नंबर 16 की गल करिए, होटमेल बाद विच किस विच तब्दील हो गया? तो होटमेल जिहड़े गूगल वाले ने इन्होंने खरीद लिया सी, तो उसका नाम होटमेल का चेंज करके MS आउटलुक रख दिता सी। क्वेश्चन नंबर 17 की गल करिए, ईमेल विच अनवांटड मेल नूं की कहिंदे ने? स्पैम का ऑप्शन अपना अलग हुंदा है, मतलब कि ईमेल विच आपां चैक करिया होगा उसनूं, अनवांटड मेल उस विच रखे जांदे ने जिहनूं स्पैम का नाम दिता गया है। क्वेश्चन नंबर 18 की गल करिए, ईमेल स्पूफिंग नूं कहिंदे ने? ईमेल स्पूफिंग किसनूं कहिंदे ने? कहण दा भाव मालवेयर अटैचमेंट हुंदी है, जिहड़े भी मतलब कि आपां कोई सॉफ्टवेयर सेंड करने ने जां रिसीव करने ने उहनां नूं ईमेल स्पूफिंग कहा जांदा है। क्वेश्चन नंबर 19 की गल करिए, ईमेल विच किन्ने हिस्से होंगे ने? तो 2 पार्ट होंगे ने, यूजर नेम होंगे तो डोमेन नेम होंगे। ओके दोस्तों, @ छड़ के मतलब कि @ ला के
ਵਿਚਕਾਰ ਰੱਖ ਕੇ ਐਟ ਦੀ ਰੇਟ ਨੂੰ, ਉਸ ਤੋਂ ਪਹਿਲਾਂ ਯੂਜ਼ਰ ਨੇਮ ਹੁੰਦਾ, ਉਸ ਤੋਂ ਬਾਅਦ ਜਿਹੜਾ .com ਵਗੈਰਾ ਹੁੰਦਾ ਉਹ ਡੋਮੇਨ ਨੇਮ ਹੁੰਦਾ ਹੈ। ਹੋਰ ਦੋਸਤੋ, ਜੇ ਹਾਲੇ ਤੱਕ ਤੁਸੀਂ ਵੀ ਸਾਡਾ ਵਟਸਐਪ ਗਰੁੱਪ ਨਹੀਂ ਜੁਆਇਨ ਕੀਤਾ ਜਾਂ ਮੈਨੂੰ ਟੈਲੀਗ੍ਰਾਮ ਤੇ ਜੁਆਇਨ ਨਹੀਂ ਕੀਤਾ ਤਾਂ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਜਾ ਕੇ ਜੁਆਇਨ ਕਰ ਸਕਦੇ ਹੋ। ਤੇ ਹੁਣ ਆਪਾਂ ਕੁਐਸਚਨ ਨੰਬਰ 20 ਦੀ ਗੱਲ ਕਰੀਏ, ਈਮੇਲ ਵਿੱਚ ਕਿੰਨੇ ਪ੍ਰੋਟੋਕੋਲ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਈਮੇਲ ਵਿੱਚ ਟੋਟਲ 3 ਪ੍ਰੋਟੋਕੋਲ ਹੁੰਦੇ ਨੇ, SMTP, POP3, IMAP। ਇਹਨਾਂ ਬਾਰੇ ਵੀ ਦੱਸਾਂਗਾ ਤੁਹਾਨੂੰ ਇਹ ਕਿਸ ਕੰਮ ਦੇ ਹੁੰਦੇ ਨੇ। 21 ਨੰਬਰ ਕੁਐਸਚਨ ਦੀ ਗੱਲ ਕਰੀਏ, ਈਮੇਲ ਵਿੱਚ SMTP ਪ੍ਰੋਟੋਕੋਲ ਦਾ ਪੂਰਾ ਨਾਮ ਕੀ? ਐਗਜ਼ਾਮ ਵਿੱਚ ਇਸ ਟਾਈਪ ਦੇ ਫੁੱਲ ਫੋਰਮ ਜਿਹੜੇ ਫੁੱਲ ਨੇਮ ਬਹੁਤ ਪੁੱਛੇ ਜਾਂਦੇ ਨੇ, ਯਾਦ ਕਰ ਲਿਓ ਉਹਨਾਂ ਨੂੰ। ਸਿੰਪਲ ਮੇਲ ਟ੍ਰਾਂਸਫਰ ਪ੍ਰੋਟੋਕੋਲ ਇਸ ਨੂੰ ਕਿਹਾ ਜਾਂਦਾ, SMTP ਨੂੰ। ਅਤੇ ਕੁਐਸਚਨ ਨੰਬਰ 22 ਦੀ ਗੱਲ ਕਰੀਏ, ਈਮੇਲ ਵਿੱਚ SMTP ਪ੍ਰੋਟੋਕੋਲ ਦਾ ਕੰਮ ਕੀ ਹੈ? ਮੇਲ ਸੈਂਡ ਕਰਦੇ ਹਾਂ ਤਾਂ ਉਹ, ਜਿਵੇਂ ਹੁਣ ਮੈਂ ਕਿਸੇ ਨੂੰ ਮੇਲ ਸੈਂਡ ਕਰਨਾ, ਉਹ ਕਿਹੜੇ ਪ੍ਰੋਟੋਕੋਲ ਦੇ ਥਰੂ ਜਾਵੇਗਾ? ਉਹ SMTP ਯਾਨੀ ਸਿੰਪਲ ਮੇਲ ਟ੍ਰਾਂਸਫਰ ਪ੍ਰੋਟੋਕੋਲ ਦੇ ਥਰੂ ਜਾਵੇਗਾ। ਅਤੇ ਕੁਐਸਚਨ ਨੰਬਰ 22 ਦੀ ਗੱਲ ਕਰੀਏ, ਈਮੇਲ ਵਿੱਚ POP3 ਦਾ ਪੂਰਾ ਨਾਮ ਕੀ ਹੈ? ਤਾਂ ਪੋਸਟ ਆਫਿਸ ਪ੍ਰੋਟੋਕੋਲ ਵਰਜ਼ਨ 3 ਇਸ ਨੂੰ ਕਿਹਾ ਜਾਂਦਾ ਹੈ। ਤਾਂ POP3 ਵੀ ਕਾਫੀ ਵਾਰ ਐਗਜ਼ਾਮ ਵਿੱਚ ਰਿਪੀਟ ਹੋ ਚੁੱਕਿਆ ਹੈ, ਇਸਦਾ ਫੁੱਲ ਫੋਰਮ ਯਾਦ ਰੱਖੋ ਅਤੇ ਇਸਦਾ ਕੰਮ ਵੀ ਯਾਦ ਰੱਖੋ। ਤਾਂ ਜੇ ਹੁਣ ਮੈਂ ਰਿਸੀਵ ਕਰਦਾ ਤਾਂ ਉਸ ਵਿੱਚ POP3 ਅਤੇ IMAP ਪ੍ਰੋਟੋਕੋਲ ਦਾ ਕੰਮ ਹੁੰਦਾ ਹੈ। ਅਤੇ ਕੁਐਸਚਨ ਨੰਬਰ 23 ਵੀ ਇਹੀ ਕਹਿੰਦਾ ਹੈ, ਈਮੇਲ ਵਿੱਚ POP3 IMAP ਪ੍ਰੋਟੋਕੋਲ ਦਾ ਕੰਮ ਕੀ ਹੈ? ਮੇਲ ਰਿਸੀਵ ਕਰਨ ਲਈ POP3 ਅਤੇ IMAP ਪ੍ਰੋਟੋਕੋਲ ਯੂਜ਼ ਹੁੰਦਾ ਹੈ। ਦੋਸਤੋ, ਇਹ ਪ੍ਰੋਟੋਕੋਲ ਵਰਡ ਕੀ ਹੈ? ਮਤਲਬ ਕਿ ਕੋਈ ਵੀ ਜਿਹੜੀ ਸਟ੍ਰੈਟੇਜੀ ਚੱਲੀ ਜਾਂਦੀ ਹੈ, ਹੁਣ ਆਪਾਂ ਵਟਸਐਪ ਚਲਾਉਂਦੇ ਹਾਂ, ਵਟਸਐਪ 'ਤੇ ਮੈਸੇਜ ਜਾਂਦਾ ਹੈ, ਵਟਸਐਪ ਤੋਂ ਆਪਾਂ ਰਿਸੀਵ ਕਰਦੇ ਹਾਂ, ਇਸ ਸੈਂਡਿੰਗ ਨੂੰ ਰਿਸੀਵ ਕਰਨ ਨੂੰ, ਸੇਵ ਕਰਨ ਨੂੰ, ਸਾਰੇ ਨੂੰ ਪ੍ਰੋਟੋਕੋਲ ਦਾ ਨਾਮ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਕੁਐਸਚਨ ਨੰਬਰ 24 ਦੀ ਗੱਲ ਕਰੀਏ, ਅੱਜ ਕੱਲ੍ਹ ਮੇਲ ਰਿਸੀਵ ਲਈ ਕਿਹੜਾ ਪ੍ਰੋਟੋਕੋਲ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ POP3 ਅਤੇ IMAP ਹੀ ਜਿਹੜਾ ਲੇਟੈਸਟ ਵਰਜ਼ਨ ਹੈ ਮੇਲ ਰਿਸੀਵ ਕਰਨ ਵਾਸਤੇ, ਜਾਂ ਕੋਈ ਮੈਸੇਜ ਰਿਸੀਵ ਕਰਨ ਵਾਸਤੇ ਵੀ POP3 ਅਤੇ IMAP ਹੀ ਯੂਜ਼ ਹੁੰਦੇ ਨੇ। ਕੁਐਸਚਨ ਨੰਬਰ 25 ਦੀ ਗੱਲ ਕਰੀਏ, ਈਮੇਲ ਕਲਾਇੰਟ ਦਾ ਕੰਮ ਕੀ ਹੁੰਦਾ ਹੈ? ਮੇਲ ਪੜ੍ਹਨ ਲਈ ਇੱਕ ਸੋਫਟਵੇਅਰ ਹੁੰਦਾ ਹੈ ਜਿਸ ਨੂੰ ਈਮੇਲ ਕਲਾਇੰਟ ਦਾ ਨਾਮ ਦਿੱਤਾ ਜਾਂਦਾ ਹੈ। ਕੁਐਸਚਨ ਨੰਬਰ 26 ਦੀ ਗੱਲ ਕਰੀਏ, ਈਮੇਲ ਕਲਾਇੰਟ ਦੀ ਉਦਾਹਰਣ MS Outlook ਹੈ, Mozilla Thunderbird ਹੈ, Apple Mail। ਇਹ ਤਿੰਨੇ ਯਾਦ ਰੱਖੋ ਤੁਸੀਂ, ਅਤੇ ਐਗਜ਼ਾਮ ਵਿੱਚ ਕੋਈ ਇੱਕ ਹੀ ਪੁੱਛਿਆ ਜਾਵੇਗਾ ਇਹਨਾਂ ਵਿੱਚੋਂ, ਈਮੇਲ ਕਲਾਇੰਟ ਦੀ ਕੋਈ ਐਗਜ਼ਾਮਪਲ। ਕੁਐਸਚਨ ਨੰਬਰ 27 ਦੀ ਗੱਲ ਕਰੀਏ, ਵੈਬ ਮੇਲ ਕੀ ਹੈ? ਉਦਾਹਰਣ ਦਿਓ ਵੈਬ ਮੇਲ ਦੀ। ਜਿਹੜਾ ਈਮੇਲ ਹੁੰਦਾ, ਜੀਮੇਲ ਹੁੰਦਾ, ਯਾਹੂ ਹੁੰਦਾ, ਰੈੱਡ ਮੇਲ ਹੁੰਦਾ, ਅਤੇ AOL ਹੁੰਦਾ, ਅਤੇ ਇਹ ਅਮਰੀਕਾ ਦਾ ਕੋਈ ਮੇਲ ਸਰਵਿਸ ਹੈ AOL, ਤਾਂ ਇਹ ਸਾਰੀ ਮੇਲ ਦੀ ਉਦਾਹਰਣ ਹੈ। ਕੁਐਸਚਨ ਨੰਬਰ 28 ਦੀ ਗੱਲ ਕਰੀਏ, AOL ਦਾ ਪੂਰਾ ਨਾਮ ਕੀ ਹੈ? ਅਮਰੀਕਾ ਔਨਲਾਈਨ ਇਸਦਾ ਪੂਰਾ ਨਾਮ ਹੈ। ਐਗਜ਼ਾਮ ਵਿੱਚ ਬਹੁਤ ਵਾਰ ਇਹ ਕੁਐਸਚਨ ਰਿਪੀਟ ਹੋਇਆ, ਯਾਦ ਰੱਖਿਓ। ਕੁਐਸਚਨ ਨੰਬਰ 28 ਦੀ ਗੱਲ ਕਰੀਏ, ਵੈਬ ਮੇਲ ਨੂੰ ਵਰਤਣ ਲਈ ਕੀ ਜ਼ਰੂਰੀ ਹੈ? ਸਭ ਨੂੰ ਪਤਾ, ਜੇ ਆਪਾਂ ਕੋਈ ਵੀ ਫੇਸਬੁੱਕ ਯੂਜ਼, ਇੰਸਟਾਗ੍ਰਾਮ ਜਾਂ ਮੇਲ ਸੈਂਡ ਕਰਨਾ, ਤਾਂ ਆਪਣੇ ਕੋਲ ਇੰਟਰਨੈਟ ਹੋਣਾ ਲਾਜ਼ਮੀ ਹੈ। ਇਸ ਤੋਂ ਬਾਅਦ ਕੁਐਸਚਨ ਨੰਬਰ 30 ਦੀ ਗੱਲ ਕਰੀਏ, ਇੱਕ ਮੇਲ ਬੋਕਸ ਤੋਂ ਈਮੇਲ ਲਿਆਉਣ ਲਈ ਇੱਕ ਸਾਧਾਰਨ ਪ੍ਰੋਟੋਕੋਲ ਵਰਤਿਆ ਜਾਂਦਾ ਹੈ? ਤਾਂ POP3 ਪ੍ਰੋਟੋਕੋਲ ਇਸ ਨੂੰ ਯੂਜ਼ ਕੀਤਾ ਜਾਂਦਾ ਹੈ। ਕੁਐਸਚਨ ਨੰਬਰ 31 ਦੀ ਗੱਲ ਕਰੀਏ, ਕਿਹੜੇ ਦੇਸ਼ ਨੇ ਈਮੇਲ ਦੀ ਖੋਜ ਕੀਤੀ ਸੀ? ਇਹ ਵੀ ਬਹੁਤ ਵਾਰ ਕੁਐਸਚਨ ਆ ਚੁੱਕਾ ਹੈ, ਤਾਂ ਯਾਦ ਰੱਖੋ ਸਭ ਤੋਂ ਪਹਿਲਾਂ ਅਮੈਰੀਕਾ ਨੇ ਇਸਦੀ ਖੋਜ ਕੀਤੀ ਸੀ। ਕੁਐਸਚਨ ਨੰਬਰ 32 ਦੀ ਗੱਲ ਕਰੀਏ, ਈਮੇਲ ਦੀ ਸਟੋਰੇਜ ਖੇਤਰ ਡੈਸ਼ ਹੈ, ਤਾਂ ਮੇਲ ਬੋਕਸ ਹੀ ਹੁੰਦੀ ਹੈ, ਉਸ ਵਿੱਚ ਜਿਹੜੇ ਵੀ ਈਮੇਲ ਆਉਂਦੇ ਨੇ ਮੇਲ ਬੋਕਸ ਵਿੱਚ ਸਟੋਰ ਹੁੰਦੇ ਰਹਿੰਦੇ ਨੇ। ਕੁਐਸਚਨ ਨੰਬਰ 33 ਦੀ ਗੱਲ ਕਰੀਏ, ਈਮੇਲ ਪਤੇ ਵਿੱਚ ਡੈਸ਼ ਦੇ ਚਿੰਨ੍ਹ ਦੀ ਵਰਤੋਂ ਕਰਕੇ ਯੂਜ਼ਰ ਨੇਮ ISP ਤੋਂ ਵੱਖ ਕਰਦੇ ਨੇ? @ ਦਾ ਚਿੰਨ੍ਹ ਹੁੰਦਾ ਜਿਹੜਾ ਯੂਜ਼ਰ ਨੇਮ ਨੂੰ ਡੋਮੇਨ ਤੋਂ ਚੇਂਜ ਕਰ ਦਿੰਦਾ ਹੈ। ਕੁਐਸਚਨ ਨੰਬਰ 34 ਦੀ ਗੱਲ ਕਰੀਏ, ਇਹ ਤੁਹਾਨੂੰ ਕਿਤੇ ਵੀ ਆਪਣੀ ਈਮੇਲ ਐਕਸੈਸ ਕਰਨ ਦੀ ਆਗਿਆ ਦਿੰਦਾ ਹੈ, ਤਾਂ ਵੈਬ ਮੇਲ ਇੰਟਰਫੇਸ ਹੈ ਜਿਹੜਾ, ਉਹ ਆਪਾਂ ਕਿਤੇ ਵੀ ਜਾ ਕੇ ਆਪਣਾ ਈਮੇਲ ਯੂਜ਼ ਕਰ ਸਕਦੇ ਹਾਂ। ਕੁਐਸਚਨ ਨੰਬਰ 35 ਦੀ ਗੱਲ ਕਰੀਏ, ਇੱਕ ਈਮੇਲ ਭੇਜਣ ਵੇਲੇ ਕਿਹੜੀ ਲਾਈਨ ਸੁਨੇਹੇ ਦੇ ਭਾਗ ਬਾਰੇ ਦੱਸਦੀ ਹੈ? ਤਾਂ ਈਮੇਲ ਜਦੋਂ ਆਪਾਂ ਓਪਨ ਕਰਦੇ ਹਾਂ ਨਾ, ਜਿਹੜੇ ਆਪਣਾ ਉਹ ਸੋਫਟਵੇਅਰ ਹੈ ਜਾਂ ਐਪ ਹੈ ਮੇਲ ਦੀ, ਉਸ ਵਿੱਚ ਸਬਜੈਕਟ ਲਿਖਿਆ ਹੁੰਦਾ, ਉਸ ਵਿੱਚ ਆਪਾਂ ਸੁਨੇਹਾ ਲਿਖਦੇ ਹਾਂ ਜੋ ਵੀ ਆਪਾਂ ਭੇਜਣਾ, ਤਾਂ ਉਸ ਬਾਰੇ ਦੱਸਦਾ ਕਿਹੜਾ ਸਬਜੈਕਟ ਨਾਂ ਦਾ ਆਪਸ਼ਨ ਹੁੰਦਾ ਈਮੇਲ ਵਿੱਚ। ਇਸ ਤੋਂ ਬਾਅਦ ਕੁਐਸਚਨ ਨੰਬਰ 36 ਦੀ ਗੱਲ ਕਰੀਏ, SMTP ਕਿਹੜਾ ਪ੍ਰੋਟੋਕੋਲ ਹੈ? ਪੁਸ਼ ਪ੍ਰੋਟੋਕੋਲ ਹੈ। ਪੁਸ਼ ਮਤਲਬ ਕਿ ਪੁਸ਼ ਕਰਦਾ ਕਿ ਇਹ ਮੇਲ ਨੂੰ ਪੁਸ਼ ਕਰਦਾ, ਸੈਂਡ ਕਰਦਾ ਹੈ, ਇਸ ਪ੍ਰੋਟੋਕੋਲ ਦੇ SMTP ਦੇ ਪ੍ਰੋਟੋਕੋਲ ਦੇ ਥਰੂ ਹੀ ਮੇਲ ਉੱਡ ਕੇ ਦੂਜੇ ਫੋਨ ਵਿੱਚ ਜਾਂ ਦੂਜੇ ਕੰਪਿਊਟਰ ਵਿੱਚ ਚਲਾ ਜਾਂਦਾ ਹੈ। ਕੁਐਸਚਨ ਨੰਬਰ 37 ਦੀ ਗੱਲ ਕਰੀਏ, MSN ਯਾਨੀ ਮੈਸੇਂਜਰ ਅਤੇ AOL ਦੀ ਉਦਾਹਰਣ ਦਿਓ। ਔਨਲਾਈਨ ਸਰਵਿਸ ਪ੍ਰੋਵਾਈਡਰ ਨੇ ਇਹ,
ਜਿਵੇਂ ਮੈਸੇਂਜਰ ਹੋ ਗਿਆ ਆਪਣਾ ਫੇਸਬੁੱਕ ਮੈਸੇਂਜਰ ਹੋ ਗਿਆ ਅਤੇ ਅਮਰੀਕਾ ਔਨਲਾਈਨ ਹੋ ਗਿਆ, ਇਹ ਸੇਮ ਹੀ ਚੀਜ਼ ਹੈ। ਅਤੇ ਇਸਦਾ ਇਸਨੂੰ ਆਪਾਂ ਕਿਸ ਨਾਮ ਨਾਲ ਉਦਾਹਰਣ ਵਜੋਂ ਦੇ ਸਕਦੇ ਹਾਂ, ਔਨਲਾਈਨ ਸਰਵਿਸ ਪ੍ਰੋਵਾਈਡਰਸ ਇਹ ਹੁੰਦੇ। ਕੁਐਸਚਨ ਨੰਬਰ 38 ਦੀ ਗੱਲ ਕਰੀਏ, ਜੀਮੇਲ ਵਿੱਚ ਅਟੈਚਮੈਂਟ ਜਾਂ ਅਟੈਚਮੈਂਟ ਆਕਾਰ ਜਾਂ ਸਾਈਜ਼ ਲਿਮਿਟ ਦੀ ਸੀਮਾ ਕਿੰਨੀ ਹੁੰਦੀ ਹੈ? ਜੀਮੇਲ ਵਿੱਚ ਆਪਾਂ 25 MB ਤੋਂ ਹੈਵੀ ਕੋਈ ਵੀ ਫਾਈਲ ਹੈ ਜਾਂ ਫੋਟੋ ਹੈ ਜਾਂ PDF ਆਪਾਂ ਸੈਂਡ ਨਹੀਂ ਕਰ ਸਕਦੇ, 25 MB ਤੋਂ ਨੀਚੇ ਨੀਚੇ ਜੇ ਹੋਵੇ ਉਹ ਸੈਂਡ ਹੋ ਸਕਦੀ ਹੈ। ਕੁਐਸਚਨ ਨੰਬਰ 39 ਦੀ ਗੱਲ ਕਰੀਏ, ਜੀਮੇਲ ਉੱਤੇ ਕਿੰਨੀ ਸਟੋਰੇਜ ਮੁਫਤ ਮਿਲਦੀ ਹੈ? ਤਾਂ 15 GB ਤੱਕ ਆਪਾਂ ਸਟੋਰੇਜ ਆਪਣੀ ਮੇਲ ਸਾਂਭ ਕੇ ਰੱਖ ਸਕਦੇ, ਆਪਣੀ ਫਾਈਲਸ ਜੀਮੇਲ ਵਿੱਚ ਸਾਂਭ ਕੇ ਰੱਖ ਸਕਦੇ ਹਾਂ। ਹੁਣ ਕੀ ਕਰਦਾ, ਇਹਨਾਂ ਨੇ ਜੇ 15 GB ਤੋਂ ਜ਼ਿਆਦਾ ਸਪੇਸ ਲੈਣੀ ਹੈ ਤਾਂ ਉਸ ਲਈ ਆਪਾਂ ਨੂੰ ਪੈਸੇ ਦੇਣੇ ਪੈਣਗੇ। ਅਤੇ ਕੁਐਸਚਨ ਨੰਬਰ 40 ਦੀ ਗੱਲ ਕਰੀਏ, ਯਾਹੂ ਮੇਲ ਦਾ ਖੋਜਕਰਤਾ ਕੀ ਹੈ? 2004-05 ਵਿੱਚ ਯਾਹੂ ਮੇਲ ਕਾਫੀ ਫੇਮਸ ਹੋਈ ਸੀ ਤਾਂ ਯਾਦ ਰੱਖੋ ਵੀ। ਅਤੇ ਇਸਦਾ ਜਿਹੜਾ ਖੋਜਕਰਤਾ ਸੀ, ਫਾਊਂਡਰ ਸੀ ਜੈਰੀ ਯੈਂਗ ਅਤੇ ਡੈਵਿਡ ਫਿਲੋ ਨਾਮਕ ਦੋ ਜਣਿਆਂ ਨੇ ਇਹ ਖੋਜ ਕੱਢੀ ਸੀ। ਕੁਐਸਚਨ ਨੰਬਰ 41 ਦੀ ਗੱਲ ਕਰੀਏ, ਜੀਮੇਲ ਦਾ ਖੋਜਕਰਤਾ ਹੈ ਪਾਉਲ ਬੁਕੇਟ ਨਾਮਕ ਇੱਕ ਵਿਅਕਤੀ ਹੈ ਜਿਹਨੇ ਜੀਮੇਲ ਦੀ ਖੋਜ ਕੀਤੀ ਸੀ। ਕੁਐਸਚਨ ਨੰਬਰ 42 ਦੀ ਗੱਲ ਕਰੀਏ, ਅਣਚਾਹੇ ਮੇਲ ਨੂੰ ਕੀ ਕਿਹਾ ਜਾਂਦਾ ਹੈ? ਤਾਂ ਸਪੈਮ ਕਿਹਾ ਜਾਂਦਾ ਹੈ ਬਈ, ਜੋ ਵੀ ਆਪਾਂ ਨੂੰ ਚਾਹੀਦਾ ਨਹੀਂ ਉਹ ਸਪੈਮ ਵਿੱਚ ਚਲੇ ਜਾਂਦੇ ਨੇ। ਕੁਐਸਚਨ ਨੰਬਰ 43 ਦੀ ਗੱਲ ਕਰੀਏ, ਈਮੇਲ ਦੀ ਸੁਰੱਖਿਆ ਪ੍ਰਦਾਨ ਕਰਨ ਲਈ ਕਿਹੜਾ ਪ੍ਰੋਟੋਕੋਲ ਵਰਤਿਆ ਜਾਂਦਾ ਹੈ? ਤਾਂ PGP ਪ੍ਰੋਟੋਕੋਲ ਹੁੰਦਾ ਹੈ ਅਤੇ ਇਸਦਾ ਪੂਰਾ ਨਾਮ ਕੀ ਹੈ? ਪ੍ਰੀਟੀ ਗੁੱਡ ਪ੍ਰਾਈਵੇਸੀ ਇਸਦਾ ਪੂਰਾ ਨਾਮ ਹੈ। ਕੁਐਸਚਨ ਨੰਬਰ 45 ਦੀ ਗੱਲ ਕਰੀਏ, ਸਧਾਰਨ ਮੇਲ ਟਰਾਂਸਫਰ ਯਾਨੀ SMTP ਪ੍ਰੋਟੋਕੋਲ ਡੈਸ਼ ਟਰਾਂਸਫਰ ਕਰਨ ਲਈ ਵਰਤਿਆ ਜਾਂਦਾ। ਓਨਲੀ ਟੈਕਸਟ ਫਾਈਲਸ ਹੁੰਦੇ ਨੇ ਜਿਹੜਾ ਆਪਾਂ ਮੈਸੇਜ ਟਾਈਪ ਕਰਦੇ ਹਾਂ ਉਹ ਕਰਨ ਵਾਸਤੇ ਜਿਹੜਾ ਸਿੰਪਲ ਮੇਲ ਟਰਾਂਸਫਰ ਯੂਜ ਹੁੰਦਾ ਹੈ। ਕੁਐਸਚਨ ਨੰਬਰ 46 ਦੀ ਗੱਲ ਕਰੀਏ, SMTP ਕਿਹੜਾ ਪ੍ਰੋਟੋਕੋਲ ਨੰਬਰ ਵਰਤਦਾ ਹੈ? ਤਾਂ 25 ਨੰਬਰ ਜਿਹੜਾ SMTP ਯਾਨੀ ਸਿੰਪਲ ਮੇਲ ਟਰਾਂਸਪੋਰਟ ਪੋਰਟ ਨੰਬਰ ਯੂਜ ਕਰਦਾ ਹੈ। ਕੁਐਸਚਨ ਨੰਬਰ 47 ਦੀ ਗੱਲ ਕਰੀਏ, POP ਕਿਹੜਾ ਪੋਰਟ ਨੰਬਰ ਵਰਤਦਾ ਹੈ? ਤਾਂ 110 ਪੋਰਟ ਨੰਬਰ ਹੀ ਯੂਜ ਕਰਦਾ ਹੈ। ਕੁਐਸਚਨ ਨੰਬਰ 48 ਦੀ ਗੱਲ ਕਰੀਏ, ਹੇਠ ਲਿਖਿਆਂ ਵਿੱਚੋਂ ਕਿਹੜੀ ਆ ਧਮਕੀਆਂ ਈਮੇਲ ਸੁਰੱਖਿਆ ਨੂੰ ਹਨ? ਤਾਂ ਈਮੇਲ ਦੇ ਥਰੂ ਆਪਾਂ ਵਾਇਰਸ, ਟਾਰਜਨ, ਸਪੈਮ ਅਤੇ ਫਿਸ਼ਿੰਗ ਵਰਗੀ ਜਿਹੜੀ ਆਪਣੇ ਫੋਨ ਨੂੰ ਹੈਂਗ ਕਰ ਸਕਦੀ ਆ ਜਾਂ ਹੈਕ ਕਰ ਸਕਦੀ ਆ ਕੰਪਿਊਟਰ ਨੂੰ, ਇਸ ਤਰ੍ਹਾਂ ਦਾ ਇਹ ਧਮਕੀਆਂ ਵਜੋਂ ਈਮੇਲ ਦੀ ਸੁਰੱਖਿਆ ਦੇ ਤੌਰ 'ਤੇ ਉਹਨਾਂ ਨੂੰ ਜਾਣਿਆ ਜਾਂਦਾ। ਮਤਲਬ ਕਹਿਣ ਦਾ ਭਾਵ ਹੈ, ਈਮੇਲ ਦੀ ਸੁਰੱਖਿਆ ਕਿੱਥੇ ਲੂਜ਼ ਹੋ ਸਕਦੀ ਹੈ? ਇਹ ਵਾਇਰਸ ਵੀ ਭੇਜ ਦਿੰਦਾ, ਕੋਈ ਟ੍ਰੋਜਨ ਵੀ ਭੇਜ ਸਕਦੇ ਨਾ, ਸਪੈਮ ਵੀ ਆਪਾਂ ਕਰ ਸਕਦੇ ਹਾਂ, ਤਾਂ ਇਸ ਕਰਕੇ ਇਸ ਨੂੰ ਧਮਕੀਆਂ ਦੇ ਥਰੂ ਯੂਜ਼ ਕੀਤਾ ਜਾਂਦਾ ਹੈ। ਕੁਐਸਚਨ ਨੰਬਰ 49 ਦੀ ਗੱਲ ਕਰੀਏ, ਹੇਠ ਲਿਖਿਆਂ ਵਿੱਚੋਂ ਕਿਹੜਾ ਪ੍ਰੋਗਰਾਮ ਉਪਯੋਗਕਰਤਾ ਦੁਆਰਾ ਈਮੇਲ ਭੇਜਣ ਅਤੇ ਪ੍ਰਾਪਤ ਕਰਨ ਲਈ ਵਰਤਿਆ ਜਾਂਦਾ ਹੈ? ਤਾਂ ਮੇਲ ਯੂਜ਼ਰ ਏਜੰਟ ਹੁੰਦਾ, ਮਤਲਬ ਕਿ ਸੈਂਡ ਕਰਨ ਦਾ ਵੀ ਜਿਸ ਵੀ ਸਿਸਟਮ ਹੁੰਦਾ ਅਤੇ ਰਿਸੀਵ ਕਰਨ ਦਾ ਵੀ ਅਤੇ ਸੇਵ ਕਰਨ ਦਾ ਵੀ ਸਿਸਟਮ ਹੁੰਦਾ, ਉਸਨੂੰ ਮੇਲ ਯੂਜ਼ਰ ਏਜੰਟ ਕਿਹਾ ਜਾਂਦਾ ਹੈ। ਕੁਐਸਚਨ ਨੰਬਰ 50 ਦੀ ਗੱਲ ਕਰੀਏ, ਈ ਡੈਸ਼ ਪ੍ਰਾਪਤਕਰਤਾ ਸੰਦੇਸ਼ ਦੇ ਸਾਰੇ ਪ੍ਰਾਪਤਕਰਤਾਵਾਂ ਲਈ ਅਧਿਕ ਹੁੰਦਾ ਜਦੋਂ ਆਪਾਂ ਬਲਾਈਂਡ ਕਾਰਬਨ ਕਾਪੀ ਸੈਂਡ ਕਰਦੇ ਹਾਂ ਵੀ ਆਪਸ਼ਨ ਸਿਲੈਕਟ ਕਰਕੇ ਆਪਾਂ ਮੇਲ ਸੈਂਡ ਕਰਦੇ ਹਾਂ ਤਾਂ ਉੱਥੇ ਕੀ ਸਾਰੇ ਸੰਦੇਸ਼ਾਂ ਬਾਰੇ ਅਧਿਕ ਮਤਲਬ ਕਿ ਸਾਰੇ ਵੀ ਜਿਨ੍ਹਾਂ ਨੂੰ ਆਪਾਂ ਭੇਜਦੇ ਹਾਂ ਉਹ ਅਧਿਕ ਹੋ ਜਾਂਦਾ। ਉਸ ਤੋਂ ਬਾਅਦ ਜੇ ਆਪਾਂ CC ਕਰਦੇ ਹਾਂ ਤਾਂ ਸਾਰਿਆਂ ਨੂੰ ਕਾਰਬਨ ਕਾਪੀ ਹੋ ਕੇ ਭੇਜ ਦਿੱਤੇ ਜਾਂਦੇ ਨੇ ਮੇਲ। ਓਕੇ ਦੋਸਤੋ, ਇਹ ਤਾਂ ਸੀ 50 ਕੁਐਸਚਨ, ਹਾਲੇ ਕਾਫੀ ਕੁਐਸਚਨ ਨੇ, ਤੁਸੀਂ ਇੱਥੇ ਚੈੱਕ ਕਰ ਸਕਦੇ ਹੋ, ਲਗਭਗ 350 ਤੋਂ ਪਲੱਸ ਕੁਐਸਚਨ ਨੇ। ਜੇ ਤੁਸੀਂ ਇਸ PDF ਫਾਈਲ ਨੂੰ ਬਾਏ ਕਰਨਾ ਚਾਹੁੰਦੇ ਹੋ ਅਤੇ ਆਪਣੀ ਤਿਆਰੀ ਪਰਫੈਕਟ ਕਰਨਾ ਚਾਹੁੰਦੇ ਹੋ ਤਾਂ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਮੈਨੂੰ ਮੇਰੇ ਨਾਲ ਗੱਲ ਕਰਕੇ ਪੂਰੀ ਜਾਣਕਾਰੀ ਲੈ ਕੇ ਫਿਰ ਤੁਸੀਂ ਇਸ PDF ਫਾਈਲ ਨੂੰ ਬਾਏ ਕਰ ਸਕਦੇ ਹੋ।